सत श्री अकाल जी, अज दे व्लॉग च बहुत बहुत स्वागत है तुहाडा। ते व्लॉग दिवाली दे नियर एक दिन पहला अज दा व्लॉग शूट कर रही हाँ मैं। ते असीं आए हैगे आ नर्सरी दे विच, ते इको फ्रेंडली दिवाली मनाउण लई कुछ बूटे लैणे सीगे जो कि सर्दियां दे सीजनल बूटे, मतलब फ्लावर काफ़ी टाइम चलते हैं। ते इहदे विच गुलदौदी, पिटोनिया, सतवर्ग दे बूटे, ते काफ़ी वरायटीज़ हैगियां इन्हां दे कोल। होर भी फ्रूट्स दे बूटे भी हैगे आ। ते असीं आए हाँ टांडा रोड ते प्रिया नर्सरी हैगी आ, इत्थों रेट भी ठीक मिल जांदा आ। ते सत श्री अकाल, कैसे हो? ठीक हो? क्या नाम है दीदी का? है आपकी मेरी भैन? हाँ, वो है गी। मैं उससे बूटे लेके जाती हूँ पहले। क्या कर रही है? देखा। गुलाब दे बूटे खिड़े हुए हैं, इधर गुलदौदी हैं। तो हाँ देखो, अलग अलग बहुत सोहने फुल जड़े खिड़े हुआ। तो वरायटी काफ़ी आई हुआ उन्होंने कोल, इस करके मैं तो हमेशा इतों ही बूटे लेके जाती हाँ, तो वधिया रहिंदे आ। मैं सारियां नूं ही ये करदी हाँ कि दिवाली तो इको फ्रेंडली दिवाली जिहड़ी साडी होनी चाहीदी आ, कैटलीस्ट एक एक दो दो बूटे जिहड़े अपने घरां दे विच जरूर लगाओ दिवाली दे मौके ते। होर भी पटाके वगैरह भी चलांदे, उन्हां ते भी पैसे लगांदे आ। ते है ना गुनीत? गुनीत ने की लैणा? पटाके? मम्मा ने लै लए बूटे। आओ आओ, कैसे हो? ठीक हो? और हाल चाल? हैप्पी दिवाली। ओ देख, आएगा चिकू का बूटा। हाँ चिकू लगा है। आ बूटे ले आ, गुलदौदी दे तीन बूटे, तीन पिटोनिया लैके हुण असीं चले घर नूं। एंड हुण असीं वापस घर आ चुके सी जदों नर्सरी तों, तो आ के साग वगैरह चुग के साफ करके रख गए सी, वो फिर कट के आके साग बनाया धरिया होया आ हुण। ते उस तों बाद लगा रहे हां पलड़ियां। वाह गुनीत, ये तो गुनीत दे फ्लास इधरों करी, गुनीत दे फ्लास ते भी लड़ियां लाती हैं। इधर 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 नू इधर। वाह गुनीत कितना सोहना लगता। एक्सपीरियंस नवे नवे सत श्री अकाल जी सारिआं नूं। अज हैगी आ जी तारीख 24 अक्टूबर, ते दिन हैगा सोमवार, सवेर का टाइम है 11:19। एंड द मोस्ट इंपॉर्टेंट थिंग कि अज हैगी आ रंगोली नहीं, अज हैगी आ दिवाली फेस्टिवल एंड बंदी छोड़ दिवस। और सारिआं नूं बहुत बहुत कोई नहीं, बहुत बहुत मुबारक सारिआं नूं। तुसीं भी बोलो दिवाली एंड बंदी छोड़ दिवस दियाँ। मुकाबला नहीं इधर आ पहला के दिवाली एंड बंदी छोड़ दिवस दिया सारिआं नूं बहुत बहुत मुबारक। इधर देख पहला, इधर देख के दिवाली एंड बंदी छोड़ दिया सारिआं नूं बहुत बहुत शुभकामना। शुभकामना नहीं, शुभकामनावां। इधर देख के बोल शुभकामनावां। नहीं, शुभकामनावां। शुभनामकामा। शुभ नाम करना भी गल तो पहला बोल सही। मेरे वाले खोलो कह दी हूँ, बोलो शुभकामनावां। शुभकामनावां ते मुबारक।
मुबारकां बोल मुबारकां मुबारकां इधर देख के शुकनामना इधर नहीं पाड़े मैं दस दिया बोल इधर पहले इधर बोल शुकनामना सारे अनु बहुत ही शुकनामना वा Storyblocks Audio. ये दो मिनट बनाती दो मिनट में दो मिनट ले। गुनीत ने रंगोली बनाई है ना? क्यों नहीं दास सकता? नहीं दास सकता मैं आपका सीक्रेट है। हाँ जी 6 बज चुके हैं तो शाम का टाइम हो गया है तो आप चलें हूँ गुरुद्वारा साहब जाके शब्द कीर्तन सरवण करते हैं। दया सिंह होनी शब्द कीर्तन सरवण करवा रहे संगतान तो संगतान के दर्शन करते हैं बाकी गुरुद्वारा साहब का देखते हैं डेकोरेशन माहौल किदा का हैगा है। तो गुनीत ऑलरेडी बाहर जा चुकी आ सो आओ बाहर चलीए तो बादला देखिए माहौल आ जाओ। बच्चू तू इत नहीं मिलाने पापा। हेलो हैप्पी दिवाली बाणी दिवाली सिमर दिवाली सीरत दिवाली सावन दिवाली हैप्पी दिवाली गुनीत दिवाली है ही नहीं गुनीत दिवाली नहीं आएगी असिया कैंडल रखी गुरुद्वारा साहब लगाने ली चक ला उपर छाल मार के चक ला चल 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 कितने रखनी है उत्थे रख दे उत्थे रख दे ਉੱਥੇ ਰੱਖ ਦੋ ਗੁਨੀਤ ਉਹ ਜਣੀ ਆ ਲੈ ਦੀਵਾਲੇ ਆ ਕੇ ਇੱਕ ਰੱਖ ਦੋ ਉੱਥੇ Dive, Maria, Dive, Maria.
ਮੈਨੂੰ ਤਾਂ ਲੱਗਦਾ ਕੋਈ ਹੋਰ ਰੀਜ਼ਨ ਹੈ ਇਹਦਾ।
अच्छा तुसी दस्सियो जी, तुहानू पता है दिव्या नू पानी च पा के क्यों रखी दा जगाण तो पहला? यूट्यूब वाले दर्शकों नू क्वेश्चन है ते कमेंट्स दे विच लिख के दा आंसर जरूर दियो, क्योंकि तुहानू भी इदां ही लगदा कि जी डर्टी सीगे इह तां पानी च पा के रखे आ। हुण इह च तेल पू क्यों पा रहे गुरीत? फिर इहदे सारा तेल पी जाणा। पी जाणा? हां। इह कोई भुखे आ? ਨਹੀਂ ਦੱਸ ਤੇਲ ਕਿਉਂ ਪਾਉਂਦੇ ਮੈਂ ਹੁਣ ਸੀਨਾ 'ਚ ਪਾਣੀ ਕਦੇ ਨਹੀਂ ਪਾਇਆ ਹੁਣ ਇਹ ਤਾਂ ਤੇਲ ਪਾਉਂਦੇ ਕਿ ਜਦੋਂ ਅਸੀਂ ਇਹਨਾਂ ਨੂੰ ਜਲਾਉਣਾ ਹੈ ਤਾਂ ਤੇਲ ਦੇ ਨਾਲ ਨਾਲ ਇਹ ਜਲਦੇ ਰਹਿਣ, ਤੇਲ ਇਹਨਾਂ ਨੂੰ ਜਲਣ 'ਚ ਹੈਲਪ ਕਰਦਾ ਹੈ, ਠੀਕ ਆ? ਤਾਂ ਹੀ ਕਹਿੰਦੇ ਹੁੰਦੇ ਬਲਦੀ ਉੱਤੇ ਤੇਲ ਪਾਉਣਾ, ਮਤਲਬ ਹੋਰ ਅੱਗ ਲਾਉਂਦਾ ਉਹ। ਅੰਡਰਸਟੈਂਡ ਮੈਡਮ? ਅੰਡਰਸਟੈਂਡ, ਪਰ ਪਾਣੀ ਚਮੁਖੀਆ ਦੀਵਾ ਦਾ ਨਾਨੀ ਨੇ ਲੈ ਕੇ ਨਹੀਂ ਦਿੱਤਾ। ਇੱਕ ਵੱਡਾ ਦੀਵਾ ਹੁੰਦਾ ਇਹਦੇ ਇਹਦੇ ਦੇਖ ਤੂੰ, ਇੱਕ ਮੂੰਹ ਆ ਨਾ ਦੀਵੇ ਦੇ, ਉਹਦੇ ਚਾਰ ਪਾਸੇ ਹੁੰਦੇ, ਉਹਦੇ ਚਾਰ ਬੱਤੀਆਂ ਲੱਗਦੀਆਂ ਚਮੁਖੀਆ। ਉਹ ਨਹੀਂ, ਇਹਨੂੰ ਅੱਗ ਲੱਗ ਜਾਣੀ। ਲੈ ਲੈ ਚੱਲੇ ਵੀ ਓ ਚੱਲ ਲੈ ਓ ਹਾਂ ਗੁਨੀਤ ਨੂੰ ਫੁੱਲਝੜੀ ਤੋਂ ਵੀ ਜਲਦਾ ਕੁਛ ਨਹੀਂ ਹੁੰਦਾ, ਫੁੱਲਝੜੀ ਤੋਂ ਵੀ ਇਹਨੂੰ ਡਰ ਲੱਗਦਾ। ਆ ਵੀ ਇਹਨੂੰ ਮਸੀ ਚਲਾਉਣ ਨੂੰ ਤੁਹਾਨੂੰ ਉਹ ਪੈਨਸਲਾਂ ਜਿਹੀਆਂ ਹੁੰਦੀਆਂ ਨਾ ਉਹਨਾਂ ਤੋਂ ਵੀ ਮਸੀ ਡਰਦੀ। ਆ ਲੈ ਫਟ ਚੱਲ ਵੀ ਵਾਹ ਸਾਡਾ ਬੰਬ ਆ ਗਿਆ ਬੰਬ। ਓ ਭਾਈ ਸਾਹਿਬ ਜੀ ਪਟਾਕੇ ਚਲਾਉਂਦੇ ਹੋਏ ਅੱਧੇ ਚੱਲਦੇ ਨੇ ਭਾਈ ਸਾਹਿਬ, ਦੌੜਨਾ ਨਹੀਂ ਭਾਈ ਭਾਜੀ ਦੌੜਨਾ ਨਹੀਂ ਚਲਾ ਕੇ ਏਦਾਂ ਵੀ ਚੱਲਦੇ ਆ। ਔਰ ਔਰ ਭੱਜ ਗਏ, ਚੱਲ ਬਈ ਚੱਲ ਬਈ ਚੱਲ ਬਈ ਦੇ ਉਹ ਸਹੀ ਆ ਉਹਨਾਂ ਕੋਲ ਚੜੀ ਨਾ ਕਦੀ ਲੱਗਦੀ ਆ ਐਦਾਂ ਦਾ ਤੂੰ ਤੀਲੀਆਂ ਮੁੱਕ ਦੂੰਗਾ ਆਪਾਂ ਮਿੰਟ ਜੇ ਚਲਾਤੇ ਜੀ ਰਹਿ ਗਈ ਆ। ਉਹ ਮੋਮਬੱਤੀ ਲੈ ਲੈ ਭਰਾਵਾ ਉਹ ਭੱਜ ਉਹ ਭੱਜ। ਹੈਪੀ ਬਰਥਡੇ ਟੂ ਯੂ ਹੋਰ ਮਾਚੀ ਜੀ ਭਾਈ ਸਾਹਿਬ ਜੀ ਬਹੁਤ ਵਧੀਆ ਕੀਰਤਨ ਕੀਤਾ, ਧੰਨਵਾਦ ਜੀ। ਬੰਬ ਜਲਣ ਲੱਗਾ ਫੜ ਦੋ ਤੀ ਵੈਸੇ ਥੋੜੀ ਕਹਿੰਦੇ ਉਹ ਹਟਦਾ ਹੀ ਨਹੀਂ ਸੀ ਲੱਗ ਗਿਆ, ਮੈਂ ਤਾਂ ਅੱਗ ਲਾ ਕੇ ਆ ਗਿਆ ਬਸ। ਕਿੱਦਾਂ ਹੋਇਆ ਜਿਹਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਸਾਰੀਆਂ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਅਤੇ ਅੱਜ ਕੀਰਤਨ ਦੀ ਹਾਜ਼ਰੀ ਭਰਨੀ ਸੀ ਗੁਰਦੁਆਰਾ ਸਾਹਿਬ, ਅਤੇ ਬਹੁਤ ਆਨੰਦ ਆਇਆ ਕੀਰਤਨ ਕਰਕੇ। ਅਤੇ ਬਾਅਦ ਵਿੱਚ ਫਿਰ ਘਰ ਪਟਾਕੇ ਚਲਾਏ ਗੁਨੀਤ ਨੇ, ਨਾਲ ਸ਼ਿਓਰਲੀ ਬਣ ਗਈ ਦੋਨਾਂ ਦੀ ਜਦੋਂ ਪਟਾਕਾ ਚੱਲਿਆ ਠਾਕ ਕਰਕੇ ਚਲਾ ਲਏ। ਬੜੇ ਪਿਆਰ ਨਾਲ ਕਰਦੀ ਹੈ ਮਾਮਾ ਜੀ। ਹੋਰ ਅੱਜ ਪਟਾਕੇ ਕਿੰਨੇ ਕੁ ਚਲਾਏ? ਪਟਾਕੇ ਨਹੀਂ, ਪ੍ਰਦੂਸ਼ਣ ਨਹੀਂ ਕਰਨੇ ਜਿਹੜੇ ਤੁਸੀਂ ਬਾਅਦ ਚਲਾਏ ਚੱਲ ਗਏ। ਉਹ ਕੀ ਕਰਦੇ ਸੀਗੇ? ਚੱਲ ਗਏ ਉਹ ਪ੍ਰਦੂਸ਼ਣ ਸੈਕਟ ਬਾਹਰ ਹੀ ਛੱਡੇ ਆ ਸੜਕ ਤੇ, ਉਹ ਪ੍ਰਦੂਸ਼ਣ ਐਤ ਸੀਗੇ ਜਿਹੜੇ ਚਲਾ ਕੇ ਆਏ ਇਕੱਠੇ ਚਲਾਇਆ ਤੋ ਆ ਇਹ ਉਹ ਪੈ ਪੀ ਤੋ ਮੈਂ ਸੋਚਦਾ ਮੰਮੀ ਨੂੰ ਪੁੱਛ ਕੇ ਦਾਨਾ ਜਾਨ ਨੂੰ ਪਟਾਕਾ ਕਹਿੰਦਾ
ਜਦੋਂ ਤੁਸੀਂ ਕੀਰਤਨ ਕਰਦੇ ਹੁੰਦੇ ਆ ਕਈ ਵਾਰੀ ਬਹੁਤ ਇੱਦਾਂ ਦੀਆਂ ਗੱਲਾਂ ਹੋ ਜਾਂਦੀਆਂ ਕਿ ਹਾਸਾ ਆ ਜਾਂਦਾ ਨਾ ਮੋਸਟਲੀ ਜਦੋਂ ਸਾਡੀ ਫੈਮਿਲੀ ਮੈਂਬਰਸ ਆਏ ਹੁੰਦੇ ਨਾ ਜਸਮਣੀ ਜਾਂ ਸੁਖਪਾਲ ਇਹ ਜਾਣ ਫੁੱਫੜ ਜੀ ਜਾਂ ਦਿਆ ਸਿੰਘ ਨੂੰ ਹਸਾਉਣ ਲਈ ਮੋਹਰੇ ਬਹਿ ਜਾਂਦੇ ਜਾਣਗੇ ਤੇ ਕੀਰਤਨ ਕਰਨ ਦਿਆਂ ਬਾਜੀ ਦੇ ਮੋਹਰੇ ਆ ਕੇ ਬਹਿ ਗਏ ਇੱਦਾਂ ਕਰਕੇ ਦੇਖਣ ਲੱਗੇ ਜੋ ਹਾਸਾ ਇੱਕ ਵਾਰੀ ਨਾ ਸਾਡੇ ਫੰਕਸ਼ਨ ਸੀਗਾ ਤੇ ਜਸ ਦਾ ਛੋਟਾ ਭਰਾ ਚਾਚੇ ਦਾ ਮੁੰਡਾ ਜੋਤੇ ਨੂੰ ਨਾ ਸਾਰੇ 10-10 ਰੁਪਏ ਦੇ ਕੇ ਭੇਜੀ ਜਾਣ ਇਹਦੇ ਮੋਹਰੇ ਰੱਖਣ ਲਈ ਪਏ ਉਹ ਮੇਰੇ ਕੋਲ 30-35 ਵਾਰ ਆਏ 30-35 ਵਾਰੀ 10-10 ਰੁਪਏ ਲੈ ਕੇ ਭੇਜੀ ਜਾਣ ਇਹਦੇ ਮੋਹਰੇ ਔਰ ਜੋਤਾ ਵਿਚਾਰਾ ਉਹ ਵੀ ਲੈ ਕੇ ਤੁਰਿਆ ਆਇਆ ਉਧਰੋਂ ਦਿਆ ਸਿੰਘ ਸ਼ਬਦ ਪੜੇ ਦਿਆ ਇੱਕ ਵਾਰੀ ਇੱਕ ਬੰਦ ਕਰੇ ਜੋਤਾ 10 ਰੁਪਏ ਲੈ ਕੇ ਵੇਖ ਮੋਹਰੇ ਫੇਰ ਦਿਆ ਦੇਖਿਆ ਜੋਤਾ ਫੇਰ ਕੱਢਿਆ ਉਹਨੇ ਬਹੁਤ ਰੇਲ ਬੰਨੀ ਸੀ ਇਸੇ ਤਰ੍ਹਾਂ ਦਾ ਕੁਝ ਹਾਸੇ ਵਾਲਾ ਇੰਸੀਡੈਂਟਸ ਦਿਆ ਨਾਲ ਅੱਜ ਵੀ ਹੋਇਆ ਕੀਰਤਨ ਕਰਨ ਵੇਲੇ ਬੱਚੇ ਬਹੁਤ ਪਿਆਰ ਕਰਦੇ ਸਾਡੇ ਰਾਗੀ ਸਿੰਘਾਂ ਨੂੰ ਆ ਦੇਖਿਓ ਬੱਚੇ ਸਾਡੀ ਗਲੀ ਦੇ ਹੈਪੀ ਦੀਵਾਲੀ ਕਰ ਰਹੇ ਆ ਔਰ ਇੱਧਰ ਦਿਆ ਸਿੰਘ ਆਪਣੀ ਸਟੇਨ ਗਨ ਲੈ ਕੇ ਖੜਾ ਹੈ ਦਿਆ ਸਿੰਘ ਇੱਕ ਵਾਰੀ ਚਲਾਈ ਚਲਾਈ ਨਾ ਚੱਲ ਚੱਲ ਬਸ ਦੋ ਹੀ ਚੱਲਣੇ ਸੀ ਬਸ ਹਾਥੀ ਕੇ ਦਾਂਤ ਦਿਖਾਣੇ ਕੇ ਔਰ ਖਾਣੇ ਕੇ ਔਰ ਦਇਆ ਕੇ ਦਾਂਤ ਇਹ ਤੂੰ ਪਬਜੀ ਖੇਡਦਾ ਲੈ ਲਾ ਇੱਕ ਚੱਲੀ ਮਸੀ ਇਹਨੂੰ ਜਾਣੇ ਘੁਮਾਓ ਗੁਨੀ ਤੋਂ ਉਹਦੇ ਵੱਲ ਨੀ ਕਰਨਾ ਹੈਪੀ ਦੀਵਾਲੀ ਬੋਲ ਕੀ ਕੀਤਾ ਮੈਂ ਮਿਸਾਈਲ ਚਲਾ ਰਿਹਾ ਸੀਗਾ ਮੈਨੂੰ ਪਤਾ ਨੀ ਸੀ ਉਹ ਪਿੱਛੇ ਆਏ ਨੀ ਆ ਕੇ ਠਾ ਹੁਣ ਨਹੀਂ ਉਹ ਬਹੁਤ ਆਈ ਬਹੁਤ ਮੈਂ ਅੱਜ ਦੀ ਗੱਲ ਆ ਅੱਜ ਦੀ ਗੱਲ ਬਹੁਤ ਟਾਈਮ ਪਹਿਲਾਂ ਕਿੱਥੇ ਗਈ ਆ ਨੇ ਕੀ ਕਰਦਾ ਵਲੋਗ ਸ਼ੂਟ ਕਰਨ ਤੋਂ ਬਾਅਦ ਹੁਣ 10 ਵੱਜ ਚੁੱਕਿਆ ਤੇ ਮੈਂ ਵਲੋਗ ਇੱਥੇ ਖਤਮ ਕਰਨ ਲੱਗੀ ਹਾਂ ਤੁਹਾਨੂੰ ਵਲੋਗ ਬਹੁਤ ਜਾਣ ਲੱਗਾ ਤੇ ਇੱਕ ਕੁਐਸਚਨ ਪੁੱਟ ਕੀਤਾ ਸੀ ਕਿ ਦੀਵਾਲੀ ਵਾਲੇ ਦਿਨ ਜਿਹੜੇ ਦੀਵੇ ਬਾਲਦੇ ਆ ਉਹਨਾਂ ਦੀਵਿਆਂ ਨੂੰ ਪਾਣੀ ਦੇ ਵਿੱਚ ਭਿਗੋ ਕੇ ਪੂਰਾ ਦਿਨ ਪਹਿਲਾਂ ਕਿਉਂ ਰੱਖਿਆ ਜਾਂਦਾ ਆ ਜੇ ਇਹਦਾ ਰੀਜ਼ਨ ਜਾਂ ਇਹਦਾ ਕਾਰਨ ਤੁਹਾਨੂੰ ਪਤਾ ਆ
ਤਾਂ ਵੀਡੀਓ ਦੇ ਥੱਲੇ ਕਮੈਂਟ ਸੈਕਸ਼ਨ ਹੈਗਾ ਆ, ਉਹਦੇ ਵਿੱਚ ਲਿਖ ਕੇ ਤੁਸੀਂ ਇਹਦਾ ਜਵਾਬ ਦੇ ਸਕਦੇ ਹੋ, ਅਤੇ ਅਸੀਂ ਅਗਲੇ ਵਲੌਗ ਦੇ ਵਿੱਚ ਸਹੀ ਜਵਾਬ ਵਾਲਿਆਂ ਦਾ ਨਾਮ ਜਿਹੜਾ ਜ਼ਰੂਰ ਮੈਨਸ਼ਨ ਕਰਾਂਗੇ। ਔਰ ਤੁਹਾਨੂੰ ਵਲੌਗ ਕਿਹੋ ਜਿਹਾ ਲਗਾਏ ਵੀ ਜ਼ਰੂਰ ਲਿਖ ਕੇ ਦੱਸਿਓ, ਕਿਉਂਕਿ ਇਹਦੇ ਨਾਲ ਸਾਡਾ ਹੌਸਲਾ ਵੱਧਦਾ ਆ ਹੋਰ ਵਲੌਗ ਬਣਾਉਣ ਦੇ ਲਈ। ਔਰ ਬਾਕੀ ਜਿਹੜੇ ਹਜੇ ਸਿਰਫ ਵੀਡੀਓ ਨੂੰ ਦੇਖ ਲੈਂਦੇ ਆ, ਲਾਈਕ ਨਹੀਂ ਕਰਦੇ, ਉਹ ਕਿਰਪਾ ਕਰਕੇ ਲਾਈਕ ਵਾਲਾ ਬਟਨ ਵੀ ਦੱਬ ਦਿਆ ਕਰੋ, ਅਤੇ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਰੈੱਡ ਕਲਰ ਦੇ ਨਾਲ ਸਬਸਕ੍ਰਾਈਬ ਲਿਖਿਆ ਹੋਇਆ ਆ ਉਹਦੇ ਉੱਪਰ ਕਲਿੱਕ ਕਰੋ, ਫਿਰ 3 ਬੈਲਾਂ ਤੁਹਾਨੂੰ ਸ਼ੋ ਹੋਣੀਆਂ ਆ, ਸਭ ਤੋਂ ਉੱਪਰਲੀ ਬੈਲ 'ਤੇ ਕਲਿੱਕ ਕਰ ਦਿਓ, ਉਹਦੇ ਨਾਲ ਸਾਰੀਆਂ ਵੀਡੀਓਜ਼ ਆਪਣੇ ਆਪ ਤੁਹਾਡੇ ਫੋਨ 'ਤੇ ਤੁਹਾਨੂੰ ਨੋਟਿਸ ਮਿਲ ਜਾ ਕਰਨਾ ਆ, ਅਤੇ ਤੁਸੀਂ ਸਾਡੇ ਨਾਲ ਜੁੜੇ ਰਹਿ ਸਕਦੇ ਹੋ। ਅੱਜ ਦਾ ਵਲੌਗ ਇੰਨਾ ਹੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਵਲੌਗ ਸੋਹਣਾ ਲੱਗਾ, ਵਧੀਆ ਲੱਗਾ ਤਾਂ ਬਾਕੀਆਂ ਨਾਲ ਵੀ ਸ਼ੇਅਰ ਜ਼ਰੂਰ ਕਰ ਦਿਓ, ਅਤੇ ਸਬਸਕ੍ਰਾਈਬਰ ਇਹਦੇ ਵਧਾਓ ਜੀ।